हाँ देखो कपड़ा चग ले आया करके कि मैं सोट गई के जज्जा हूँ उसमें मैं पुलिस से ना बोल के लड़ा दे जहाँ मर्जी करन ना करन। सर की मम्मी तो ही घर दे भी आप ही सारे काम लगे रहते हैं। रिंपी कितने है? तो अंदर मोबाइल से लगी हुई है। तुम उन्होंने कहा नहीं कोई घर का काम कर? मैंने की लोड़े कहने ना तो अज ऑफिस गई है। मेरी सुन गल, ना मैं उन्होंने बुलावा ना मैं उन्होंने कोई काम पवा, मेरे वास्ते कोई मतलब नहीं। मेरे से जय कर जय बाहर अंदर आना। आहो माया ऐवे ना छेड़ी कोई फालतू गल कर पवी। मम्मी चुप कर दो, दो मिनट दी हूं भुंडा के खखरा ना छेड़ी। नहीं तू उठे टोर ना आगे मार आनी तू बह गई हाँ। मां मेरे को तू काम लाया वा इतने काम तेरी मां ने आगे करने हैं। तेन की कह मैं सुने नहीं क्या तेन? नहीं तेरा ध्यान कितने आ? मैं तेरे ना गल करने वा वो तेरे कना तक बात जान भी दिया कि नहीं? नहीं मैं कुत्ता इतनी जरा गल भूगी जान दे वा। तेरे ड्रामे ना मैं सब जान देव, बोले ड्रामे ना कर, उठ के चुप चाप बंद वागू काम कर। की कहना तेन मैं? मैं हजे भी कहना उठ जा, नहीं तो मेरे तो बुरा कोई नहीं हो। खैर तेन बंदे का पुतना मैं ही बना वा। मम्मी इतने डंडा पे, डंडा कितने? डंडा की करना ही पिया कितने? मम्मी अज तुम इन्हों में कुछ ना बोलो, डंडा कितने मैंने दसो। खप जाने साडा की लेना देना, जो मर्जी करे ना करे। तू अभी टेंशन पाली फिर रहा। डंडा पिया कितने आ? इन्हों तो अज मैं दादा, यह बड़ा ही चांबड़ी फिर दी है ना। इन्हों तुम मैं दसूंगा, बड़ा सहन कर लिया सारा कुछ मैं। विया की करन लगा है? हम बस चुप कर जो वे छाड़। इन्हें इदा नहीं सीधी होना वे छाड़ सारी ले उठना उठ के नहीं मैं दादे अरे जान या पा छाड़। ओ मम्मी छोड़ो ते रिपी, मैं तेनों खीरली बारी पूछना उठना तू के नहीं उठना? मम्मी देख लो बथेरा तेन प्यार ना समझा के देख लिया पर तू प्यार दे लायक नहीं गी। हुण तू मैनूं सिद्धा दस्स उठना कि नहीं उठना? साईं ला ही करने वा जो मैंने बड़ी देर पहला करना चाहिए। चलो उठ, तू उठती तू कि नहीं? चलो साईं उठ लगी हूं। चल सारे घर दे काम कर, चल चप्पल दे पा दो, चल जल्दी चल। किड्डा सिरे चढ़ी तू, झाड़ू कित्थे रखिया वा? घर रह के मैं तो वक्त ही पा लिया वा, चंगा सी ऑफिस जांदी सी। इत्थे करनी है तू? चल जा झाड़ू लेके आ। चल पूरा गोडा साफ कर गया, चल आओ चलनी। चल जान दी तू तो मारा तेरे गिट्टां दे। चल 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 हां हुण की रह गया तेरा थल्ले? नहीं ओनो उपर साहिल की है थल्ले? सारे ऊपर ना धुप बड़ी है बाकी कितने काली हो चली तू? चल ऊपर बाकी वेख ला, जे थले आना ते वेख ला बाकी की चाहनी तू। हाँ मैं करके आ। चल चल जल्दी। थले की लबन ने मम्मी
अपने गुआंढी आ ਸਾਹਮਣੇ ਵਾਲੇ ਹਾਂਜੀ ਹਾਂਜੀ ਆਹੋ ਮੈਂ ਕਿਹਾ ਬੜੇ ਚੰਗੇ ਬੰਦੇ ਆ ਤੇ ਕਿਉਂ ਮਤਲਬ ਆਪਾਂ ਜਦੋਂ ਨਵੇਂ ਨਵੇਂ ਆਏ ਸੀ ਸਾਨੂੰ ਕਿਸੇ ਚੀਜ਼ ਦਾ ਇੱਥੇ ਪਤਾ ਵੀ ਨਹੀਂ ਸੀ ਤੇ ਉਹਨਾਂ ਨੇ ਸਾਨੂੰ ਹਰ ਇੱਕ ਚੀਜ਼ ਬਾਰੇ ਦੱਸਿਆ ਅੱਛਾ ਤੇ ਉਹਨਾਂ ਨੇ ਕਹਿਣਾ ਵਾ ਕਿ ਅਸੀਂ ਇਹਨਾਂ ਨੂੰ ਇਨਵਾਈਟ ਕਰ ਲਿਆ ਵਾ ਤੇ ਇਹਨਾਂ ਨੇ ਸਾਨੂੰ ਇੱਕ ਵਾਰੀ ਵੀ ਇਨਵਾਈਟ ਨਹੀਂ ਕੀਤਾ ਚਾਹ ਤੇ ਤੇ ਮੈਂ ਸੋਚਣ ਰਿਹਾ ਸੀ ਕਿ ਕੱਲ੍ਹ ਆਪਾਂ ਇਨਵਾਈਟ ਨਾ ਕਰ ਲਈਏ ਉਹਨਾਂ ਨੂੰ ਆਪਣੇ ਘਰੇ ਤੇਰਾ ਦਿਮਾਗ ਠੀਕ ਹੈ ਕਿਉਂ ਕਿਹਾ ਮੈਨੂੰ ਤਾਂ ਲੱਗਦਾ ਤੇਰਾ ਦਿਮਾਗ ਪਾਗਲ ਹੋ ਗਿਆ अपने घर कलेश पिया होया ते तू उन्हां नूं चाहवेंगे सद्दा फिरदा ओ फिर की होया मम्मी कलेश ते घर दे विच चलदे रहंदे आ वे भरावा ओ कलेश हुंदे ने होर ए कलेश ए होर अ साडे घर अग लगी पई है ते असीं उन्हां नूं घर बुला के ते चाहवा पियांदे फिरिए चलो छड्डो मम्मी ए गल्लां मैनूं छुट्टी आ हुण ते मैं कहना सी कल हां मैं तैनूं कदी छुट्टी मैं ऑफिस तों 1 महीने दी छुट्टी ले ली आ क्यों कदे बस वैसे मैनूं थोड़ा कोई काम सी इनवाइट करके आओ कि कल आउण साडे घरे मम्मी सब पा ला जूगा तुसीं इदां करो उन्हां नूं इनवाइट करके आओ ते इक गल ध्यान नाल सुणिओ मेरी सुणा उन्हां दे मुंडे नूं जरूर कह के आउणा जे उन्होंने कहना पूरा परिवार आयो ते ना उन्होंने कह देन कि साडे मुंडे ने काम ते जाना किते तेरा दिमाग मेनू पागल लगन लग पिया ओ कुछ नहीं हो गया मेरी मम्मी तन्नु मैं जिन्ना कहन देना तुसीं ओना कर लो तेरे दिमाग जिन्ने सवाल उठन दे ना सारे जवाब मिल जाने तन्नु हुण तुसीं बस इन्ना काम करना वा पूरे परिवार नूं इनवाइट करके आना वा ते उन्होंने खास ये गल कह के आयो कि अपने मुंडे नूं लैके आउण नाल चलो जाओ लेना तो मैंने होने दस छड़ पहले ओ मम्मी डरो ना तू कुछ भी नहीं आ जाओ जाके कह के आओ ठीक है इनवाइट कर लो तू मेरे नाल ही तुरया चल चलो हुन तू इथे तोड़ी ना लब दे रहे हो नवा ले आवांगे तोड़िया आ जाओ थल्ले तो तू मेरे नाल ही चल खा तो मैं घर जाके कह ही आ मैं नहीं ना जाना मैं होर घर विच काम देख ला ना कल उन्होंने आना वा कोई सामान समून घर दे विच लेवण वाला होगा हुन ए थोड़ी उन्होंने चाह वास्ते बुलाया तां कल्ली चाह पिया के भेज दांगे उन्होंने मुंडे भी बुलायो कि कदी नहीं किया उसने असीं उन्हां दे घर चाह ते भी गए सां उन्होंने मुंडा आया मिलिया नहीं थोड़ी देर ही बस हैलो हाए हुई इन्ना यदा कि भाईचारा पै गया वो भी जो कहता पे भी उन्होंने स्पैशली बुला के आयो ये तो दिमाग चलता की पे कितने खप जाना मैंने कुछ दसदा भी नहीं ना भी कोई गल है कि की बात है चलो हूँ क्या सू मान दे नाल अब्बल तो मेरा पुत किसी को कहता ही नहीं घर बुलाओ जे हुण उहने किहा ये शायद हो सकदा उहदा मूड सही हो जाएगा सारे चलो आंढ गवांढ कोई इकट्ठा होएगा कोई गलबात करेगा मन होर हो जाएगा कहवांगी जाके कोई नहीं कहवांगी मुंडे नूं भी नाल लैके आया जे कहवांगी कोई ना सारे सवालों के जवाब मिलेंगे जस्ट वेट एंड वॉच बस जल्दी कल दी सवेर हो गई तू इत्थे की खलोता करदा पिया कुछ नहीं मम्मी वैसे खड़ा है हवा बड़ी वधिया चलन दी दसो
ਮੈਨੂੰ ਤੇ ਕੋਈ ਸਮਝ ਨਹੀਂ ਆਈ ਤੇਰੀ ਗੱਲ ਦੀ। ਮੈਂ ਤੈਨੂੰ ਉੱਥੇ ਵੱਜਾ ਹੀ ਮਾਰਦੀ ਪਈ ਆ ਤੇ ਤੂੰ ਬਿਨਾਂ ਦੱਸੇ ਮੈਨੂੰ ਆ ਗਿਆ ਇੱਧਰ। ਉਹ ਮੰਮੀ ਜਿਆਦੀ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਜਿੰਨਾ ਕੰਮ ਕਿਹਾ ਤੁਸੀਂ ਉਨਾ ਕਰੋ। ਤੁਸੀਂ ਉਹਨਾਂ ਨੂੰ ਇਨਵਾਈਟ ਕਰਕੇ ਆਓ। ਚਲੋ ਤੇ ਜਾਨੀ ਆ, ਮੇਰੀ ਗੱਲ ਸੁਣ। ਉਹ ਸਵੇਰ ਦੀ ਕੰਮ ਲੱਗੀ ਹੋਈ ਆ ਤੇ ਰੋਟੀ ਵੀ ਨਹੀਂ ਉਹਨੇ ਖਾਧੀ। ਫਿਰ ਬਸ ਕਰ ਹੁਣ ਸਾਹਿਲ, खा लोगी आपे कि भुखी मर चली। चलो आओ तुम काम करो जरा। मैं ना गर्मी ते पैसे आप जानी साड़ी जानू। देखिया कोई रिप्लाई नहीं किया मैसेज का ना फोन का। ये बंदा फोन करके पूछे क्यों कहे दी मिस कॉल आई है ना। मैं उनकी की करा, फोन भी नहीं चकन दे। एक बार मैं जाके पूछना ही पैना आखिर की गल वा। एक छोटी जी गल पिछे सारा कुछ खत्म करता उन्होंने। पहला तो मेरे ना बड़े वादे किए सी कि मैं तेरे तो बिना रह नहीं सकता, मैं तेरे वेखन तो बिना नहीं रह सकता। हूँ वादे कितने गए? इन लोगों ने तो खेड बना ली है, अज आ कुड़ी ना कल दूजी कुड़ी ना। इन्हों प्यार की भाषा समझ नहीं आती मैं लगता। हाँ बस छोटी जी गल हुई नाल ही सारा कुछ खत्म। पहला कितने सुते से? पहला नहीं उन्होंने नजर आते? पहला फैमिली नज़र नहीं आई अपनी? पहला वाइफ नज़र नहीं आई? उदो तो बड़े हिला के कहता ही कि मैं तेरे तो बिना तो रह ही नहीं सकता। मैं पूछती एक बार जाके, मैनू कुछ करना पैना। मम्मी ने भी सोना तो साहिल ने भी सोना, जो सौंदे ना मैं ही जानी ऑफिस। हूँ चाहे वो उत्थे वाइफ होवे चाहे जड़ा मर्जी होवे, मैनू गल क्लीयर करनी पैनी है। ये कोई खेड नहीं। किन्ना करके मैं अपने परिवार को दूर करता पर इन्होंने तो मेरी कदर ही नहीं पाई। हूँ अपनी फैमिली किन्ने खुश वा ते मेरा मेरा परिवार ही सारा वक्त करता। मैनू सीगे मेरे ना बहुत प्यार करते, मैनू दिलो अपना मानते हैं, पर नहीं सब दिखावा सी। हूँ अपनी फैमिली जो जरूरी है, मेरी फैमिली का कोई कदर नहीं। इन्हां पिछे मैं की नहीं किया, नहीं तो मेरा किन्ना वधिया परिवार ही हसदा खेडता। पर बंदे ने मेरी कदर नहीं पाई। आप तो अपने परिवार च हसन खेडन दिया तो दूजे का पता नहीं कि दूजा कि हाल च होगा। हूँ जेड़ी मेरी माँ तो मेरा बंदा मेरे ना इन्ना प्यार करते ये करके तो वह भी मेरे तो दूर हो गए। क्योंकि सिर्फ ये बंदे करके मैं अपनी फैमिली ने दूर किया पर मेरी इन्हें कदर नहीं पाई।
चल मम्मी भी सुते ने। किथे किथे नहीं, बस मैं बाहर तक चली सी। बाहर गया, थोड़ा सामान लेने जाना सी। चल ऊपर भेजना तेनू बाहर मैं। ओहो यार मैं इत्थे तक जाना बाहर। कोई गल नहीं, चल आ मैं भी, मैं जाना तेरे नाल। किथे जाना तू? मैं ले आनी, आपे ले आनी। तू जांदी ऊपर कि नहीं? चल चली आ, खवावा तेनू बाहर दीआं चीजां। वैसे तू सही आ, बड़ियां दी सफाई करदा तू। इही किते पहलां चुक्या हुंदा ते देना वेखना पैंदा। रिंपी रिंपी आई मम्मी। हां जी मेरी गल सुन, मैं जरा सामने दे घर चली हां। वैसे चली मम्मी? आहो काम ही चली है कोई। ठीक है ते घर ही रही? हां जी घर ही। इधर उधर ना जावी मम्मी, काम करने वाला पिया वा, कपड़े धोने वाली पिया जी। वो बंद कर अंदर। हां जी आए जी। सत श्री अकाल बेटा, ठीक है? बस ठीक है, तुम सुनाओ? ठीक है जी। हाँ सब ठीक है मम्मा। हाँ जी मम्मी अंदर ही आ जाओ। अच्छा। आ जाओ अंदर, आ जाओ आंटी जी। मम्मी जी आंटी आए। सत श्री अकाल की हाल चाल जी? ਤੁਸੀਂ ਸੁਣਾਓ? ਠੀਕ ਠਾਕ? ਬਸ ਠੀਕ ਹੈ। ਬੜੇ ਨੋਟ ਨੋਟ ਗਿੰਦੇ ਭੇਜੇ ਕਹਿੰਦੀ, ਦੁੱਧ ਵਾਲੇ ਦੇ ਪੈਸੇ ਬਣੇ ਸੀ। ਅੱਛਾ ਤੇ ਅਮਨ ਪੈਸੇ ਦੇ ਕੇ ਗਿਆ ਸੀ ਮੈਨੂੰ ਤੇ ਕਹਿੰਦਾ ਸੀ ਮੰਮੀ ਫੜਾ ਦਿਓ, ਤੇ ਇਹਨੂੰ ਮੈਂ ਵੋਟਰ ਲੱਗੀ ਸੀ ਕਹਿਣ ਕੇ ਜਾ ਕੇ ਦੁੱਧ ਵਾਲੇ ਨੂੰ ਪੈਸੇ ਦੇ ਆ। ਪੈਸੇ ਆ ਜਾਣ ਨਾ ਤੇ ਇਹੀ ਟੈਨਸ਼ਨ ਹੁੰਦੀ ਸੀ ਸਾਰਿਆਂ ਨੂੰ, ਪੈਸੇ ਫੜਾ ਲਈਏ। ਬੈਠੋ ਆਂਟੀ। ਆ ਲੈ ਪੁੱਤ ਆ ਫੜ, ਔਰ ਰੱਖ ਦੇ ਦੁੱਧ ਵਾਲੇ ਨੂੰ ਪੈਸੇ ਫੜਾ ਕੇ ਗਈ ਮੈਂ। ਮੈਂ ਪਾਣੀ ਲਿਆਈ ਆਂਟੀ, ਬੈਠੋ। ਨਹੀਂ ਨਹੀਂ ਬੇਟੇ ਪਾਣੀ ਨਹੀਂ ਪੀਣਾ ਹੁਣੇ, ਬਸ ਪਾਣੀ ਪੀ ਕੇ ਆ ਮੈਂ ਕੁਛ ਸਮਝ ਲਈ। ਮੈਂ ਕਿਹੜਾ, ਚਲੋ ਮੈਂ ਚਾਹ ਬਣਾ ਲੈਣੀ ਫਿਰ। ਨਾ ਕੁਛ ਨਹੀਂ ਚਾਹੀਦਾ, ਕੁਛ ਨਹੀਂ ਚਾਹੀਦਾ, ਬਸ ਤੁਸੀਂ ਬੈਠੋ ਗੱਲਬਾਤ ਕਰੀਏ। ਬਸ ਜਦੋਂ ਵੀ ਆਂਦੇ ਨਾ ਕਾਲੀ ਨਾਲ ਹੀ ਆਂਦੇ ਜੀ। ਚਲੋ ਚਲੋ ਮੈਂ ਆ ਵੀ ਦੇ ਚਲੀ ਗਈ ਜੀ, ਆ ਵੀ ਚਲੀ ਗਈ। ਬਸ ਐਵੇਂ ਹੀ ਜੀ, ਸਾਰਾ ਦਿਨ ਕੰਮ ਵਿੱਚ ਹੀ ਨਿਕਲ ਜਾਂਦਾ ਜੀ, ਪਤਾ ਹੀ ਨਹੀਂ ਲੱਗਦਾ ਦਿਨ ਕਿੱਥੇ ਨਿਕਲ ਜਾਂਦਾ ਜੀ। ਕੰਮ ਦੱਸ, ਕੰਮ ਕਿਹੜਾ ਐਡਾ ਕੰਮ ਹੈ ਸਾਈ ਬਤੀਰਾ ਜੀ। ਚਲੋ ਠਹਿਰ ਕੇ ਬਣਾ ਲੈਣੀ ਚਾਹ ਫਿਰ ਮੈਂ। ਹੁਣ ਤੇ ਉਹ ਨਹੀਂ ਜੇ ਸਮਝ ਆਦੀ, ਸਬਜ਼ੀ ਕੀ ਬਣਾਣੀ ਹੈ? ਸਬਜ਼ੀ ਦਾ ਬੜਾ ਪੰਗਾ ਜੇ, ਇਹ ਕੜੀਆਂ ਸਾਡੀਆਂ ਨੱਕ ਚੜੀ ਨਾ, ਇਹ ਨਹੀਂ ਜੇ ਕੁਝ ਖਾਂਦੀ। ਹੁਣ ਤੇ ਸਵੇਰੇ ਪਹਿਲੇ ਸਵੇਰੇ ਉੱਠ ਕੇ ਇਹ ਸੋਚੀਦਾ ਸੀ ਕੰਮ ਕੀ ਕਰਨਾ, ਹੁਣ ਸਵੇਰੇ ਉੱਠ ਕੇ ਇਹ ਸੋਚੀਦਾ ਬਣਾਣਾ ਕੀ। ਸਬਜ਼ੀਆਂ ਦੀ ਕੜੀਆਂ ਚੰਗੀਆਂ, ਟਮਾਟਰਾਂ ਨੂੰ ਵੇਖੋ ਤਰਾਗ ਕਿੱਡੀ ਲੱਗ ਗਈ ਜੀ। ਹਾਏ ਦੇ ਦਾਦਾ ਖਾਨ ਨੂੰ ਜੀ ਨਹੀਂ ਜੀ ਕਰਦਾ। ਹੁਣ ਇਹ ਮੇਮ ਸਾਹਿਬ ਕੋ ਕੀ ਟਮਾਟਰ ਪਾਓ, ਤੇ ਮੈਂ ਹੁਣ ਕੰਨੀ ਆ ਕਿ ਥੋੜਾ ਘੱਟ ਪਾ ਲਿਆ ਕਰ, ਇੱਕ ਅੱਧਾ ਪਾ ਲਿਆ। ਅੱਜ ਕੱਲ ਤੇ ਆਂਟੀ ਕਿਸੇ ਦੇ ਘਰ ਨਾ ਫਰੂਟ ਖੜਨ ਨਾਲੋਂ ਚੰਗਾ ਟਮਾਟਰ ਲੈ ਜਾਓ। ਤੇ ਟਮਾਟਰ ਪਾ ਦੀ ਲੋੜ ਕੀ ਹੈ? ਹਾਂ ਕੋਲ ਪਲੇਟ ਟਮਾਟਰ ਧਰ ਛੜਿਆ ਤੇ ਸਬਜ਼ੀ ਨੂੰ ਲਾ ਲਿਆ ਤੜਕਾ, ਤੇ ਟਮਾਟਰ ਉਤੋਂ ਵਾਰਦਾ। ਮੰਗਿਆ ਹੀ ਨਾ ਆਂਟੀ ਪਾਗਲ ਕੀਤਾ। ਰੋਜ਼ ਇਹਨੂੰ ਕਿਹਾ ਮੈਂ, 80 ਰੁਪਏ ਵਾ ਪਨੀਰ, ਪਨੀਰ ਨੂੰ ਤੜਕਾ ਲਾਈ ਜਾ ਤੇ ਖਾਈ ਜਾ। ਮੈਂ ਕਿਹਨੇ ਵਧੀਆ ਜੀ ਸਮਝੀ, ਹਾਂ ਨਾਮ ਤੇ ਜਾਏਗਾ ਪਨੀਰ ਖਾਦਾ। ਅੱਜ ਕੱਲ ਸਬਜ਼ੀਆਂ ਕਾਣੀਆਂ ਹੈਗੀਆਂ, 70-80 ਰੁਪਏ ਕਿਲੋ ਸਬਜ਼ੀ ਆ, ਉਹਨਾਂ ਜਗ੍ਹਾ ਨਹੀਂ ਪਈ। ਮਾੜਾ ਆਲੂ ਖਾਦੇ। ਹਾਂ ਸਹੀ ਗੱਲ ਹੈ, ਇਹ ਪਨੀਰ ਖਾਦਾ, ਇਹ ਪਨੀਰ। ਹੋਰ ਸੁਣਾਓ ਆਂਟੀ, ਪਰਿਵਾਰ ਠੀਕ ਹੈ ਸਾਰਾ? ਸਭ ਠੀਕ ਹੈ ਬੇਟੇ, ਤੁਸੀਂ ਠੀਕ ਹੋ? ਹਾਂਜੀ ਹਾਂਜੀ ਵਧੀਆ। ਹਾਂਜੀ ਅੱਛਾ ਮੈਂ ਤੁਹਾਡੇ ਕੋਲ ਕੰਮ ਆਈ ਸੀ। ਕੰਮ ਬਾਅਦ ਚ ਗੱਲ, ਬਹਿ ਜਾਓ। ਜਦੋਂ ਤੁਸੀਂ ਕੰਮ ਦੱਸਤਾ ਨਾ ਤੇ ਬਸ ਤੁਸੀਂ ਨਾਲ ਮੈਂ ਚੱਲੀ ਆ। ਨਹੀਂ ਜਲਦੀ ਨਹੀਂ। ਅੱਛਾ ਸਿਲੰਡਰ, ਮੇਰੀ ਗੱਲ ਸੁਣੋ, ਇਹ ਸਿਲੰਡਰ ਆਪਣਾ ਲੈ ਜਿਓ। ਸਿਲੰਡਰ ਆ ਗਿਆ ਸੀ? ਆ ਗਿਆ। ਸਾਡੇ ਦੋਸਤ ਨਾਲ 3 ਸਿਲੰਡਰ ਆ, ਤੇ ਇਹਨੂੰ ਚੇਤਾ ਆਫਿਸ ਜਾਂਦੀ ਰਹੀ ਏ, ਤੇ ਸਿਲੰਡਰ ਦਾ ਭੁੱਲ ਗਿਆ ਚੇਤਾ, ਨਾ ਮੈਨੂੰ ਚੇਤਾ ਰਿਹਾ। ਉਹ ਤਦ ਖਾਲੀ ਹੋ ਗਈ, ਤਾਦੀ ਮੈਂ ਤੁਹਾਨੂੰ ਪਰਸੋਂ ਚੌਥ ਆਵਾਜ਼ ਮਾਰੀ ਸੀ ਤੇ ਭੈਣ ਜੀ ਸਿਲੰਡਰ ਦੇ ਦਿਓ। ਫਿਰ ਕੀ ਹੋ ਗਿਆ? ਉਧਰ ਪਿਆ, ਇਧਰ ਪਿਆ, ਗੱਲ ਤੇ ਕੋਈ ਇਧਰ ਪਿਆ ਹੋਵੇ। ਸਾਡਾ ਸਿਲੰਡਰ ਆ ਗਿਆ ਤਾਂ ਕੋਈ ਨਹੀਂ ਆਂਟੀ ਜੀ, ਨਹੀਂ ਹੈਲਪ ਥੋੜੀ ਆ ਵੀ ਤੁਸੀਂ ਉਦੋਂ ਟਾਈਮ ਪਾਸ ਕਰਤਾ ਵਾ। ਚਲੋ ਸਾਡਾ ਕੰਮਾਂ ਚ ਕੰਮ ਮਹਿਲਾ, ਆਹ ਕਿਹੜੀ ਵੱਡੀ ਗੱਲ ਸੀਗਾ। ਅਰੇ ਆਪਣਾ ਹੈਗਾ ਸੀ ਤੇ ਤਾਦੀ ਅੱਧੀ ਰਾਹ ਜਾ ਕੇ ਬੂਹਾ ਹੜਕਾਤਾ,
ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੁੰਦੀ ਅਸੀਂ ਵੀ ਤਾਂ ਭੱਜਦੇ ਆਨੇ ਨਾ ਕੋਈ ਚੀਜ਼ ਦੀ ਲੋੜ ਪੈ ਜੇ ਤਾਂ ਸਾਨੂੰ ਵੀ ਤੇ ਆਂਡ ਗਵਾਂਡ ਦਾ ਇਹੋ ਤੇ ਹੁੰਦਾ ਵਾ ਨਾਲ ਮੈਨ ਸਾਹਿਬ ਤੇ ਗਵਾਂਡ ਹੀ ਬੜਾ ਚੰਗਾ ਮਿਲਿਆ ਤੁਹਾਨੂੰ ਪਤਾ ਕਿਉਂ ਚੰਗੇ ਲੱਗਦੇ ਆਪਾਂ ਕਿਉਂਕਿ ਤੁਸੀਂ ਆਪ ਬਹੁਤ ਚੰਗੇ ਜੀ ਓਹੋ ਛੱਡੋ ਜਿਹੜਾ ਬੰਦਾ ਚੰਗਾ ਹੋਵੇ ਨਾ ਉਹਨੂੰ ਸਾਰੀ ਦੁਨੀਆ ਚੰਗੀ ਲੱਗਦੀ ਹੈ ਸਭ ਤੋਂ ਮਾੜੇ ਇਨਸਾਨ ਹੀ ਅਸੀਂ ਜੇ ਭੈਣ ਜੀ ਮੇਰੇ ਜਨਾ ਰਿਆ ਕਰੋ ਤੁਸੀਂ ਤੁਸੀਂ ਚੰਗੇ ਜੇ ਬਸ ਲੱਗੀਆਂ ਰਹੀ ਆਪਾਂ ਦੋਵੇਂ ਰਾਤ ਤੂੰ ਹੀ ਚੰਗੇ ਜੇ ਮੈਂ ਚੰਗੇ ਤੁਸੀਂ ਦੋਨੇ ਚੰਗੇ ਜੇ ਚਲੋ ਬਹਿਸ ਬੰਦ ਰਹੀ ਅੱਜ ਤੇ ਮੇਰੀ ਗੱਲ ਸੁਣੋ ਮੈਂ ਪਹਿਲੇ ਮੈਨੂੰ ਪ੍ਰੋਮਿਸ ਕਰੋ ਤੁਸੀਂ ਨਾ ਨਹੀਂ ਕਰੋਗੇ ਨਾ ਨਹੀਂ ਕਰੋਗੇ ਹਾਏ ਹਾਏ ਤੁਸੀਂ ਐਵੇਂ ਸੋਚੀ ਪੈ ਗਈ ਜੀ ਮੈਂ ਰਜਿਸਟਰੀ ਮੰਗ ਲਈ ਤੁਹਾਡੇ ਕੋਲੋਂ ਨਹੀਂ ਨਹੀਂ ਆਂਟੀ ਜੀ ਭੈਣ ਜੀ ਵੇਖੋ ਜੇ ਗੱਲ ਮੰਨਣ ਯੋਗ ਹੋਈ ਤੇ ਜ਼ਰੂਰ ਮੰਨਾਂਗੇ ਚਲੋ ਤੁਸੀਂ ਕਰੋ ਤੁਸੀਂ ਗੱਲ ਬਾਅਦ ਚ ਵੇਖਾਂਗੇ ਨਹੀਂ ਮੈਂ ਕਰ ਲੂੰ ਇੰਨਾ ਕੁਛ ਨਹੀਂ ਕਹਿੰਨੀ ਵੱਡੀ ਟੈਨਸ਼ਨ ਨਾ ਲਓ ਭੈਣ ਜੀ ਤੁਸੀਂ ਡਰਾਈ ਤੇ ਜਾਣ ਦੇ ਜੇ ਦੱਸੋ ਤੁਸੀਂ ਤੁਸੀਂ ਛੋਟਾ ਜਿਹਾ ਪ੍ਰੋਮਿਸ ਕਰ ਦਿਓ ਤੇ ਜੇ ਭੈਣ ਜੀ ਉਹ ਪ੍ਰੋਮਿਸ ਸੜਕ ਪੂਰਾ ਨਾ ਹੋਇਆ ਤੇ ਫਿਰ ਲਾਜ਼ਮੀ ਹੋਏਗਾ ਕਿਉਂਕਿ ਤੁਹਾਡੇ ਵਾਸ ਐਸੀ ਕਿਹੜੀ ਗੱਲ ਹੈ ਜਿਹੜੀ ਸਾਡੇ ਵਾਸ ਕੀ ਕਹੀ ਜਾਂਦੇ ਆ ਚਲੋ ਆਂਟੀ ਜੀ ਚਲੋ ਦੱਸੋ ਤੁਸੀਂ ਦੱਸੋ ਤੇ ਸਹੀ ਦੱਸੋ ਤੁਸੀਂ ਦੱਸੋ ਗੱਲ ਇਹ ਹੈ ਹਾਂਜੀ ਕਿ ਕੱਲ ਤੁਸੀਂ ਪੂਰੇ ਪਰਿਵਾਰ ਨੇ ਹਾਂਜੀ ਸਾਡੇ ਘਰ ਰੋਟੀ ਖਾਣ ਆਣਾ ਜੀ ਐਵੇਂ ਟੈਨਸ਼ਨ ਲੈ ਕੇ ਬਹਿ ਜਾਂਦੇ ਆ ਜਾਓ ਭੈਣ ਜੀ ਮੈਂ ਕਿਹਾ ਆਂਟੀ ਮੈਨੂੰ ਡਰਾ ਹੀ ਦਿੱਤਾ ਪਤਾ ਨਹੀਂ ਕੀ ਗੱਲ ਕਰਦੀ ਮਜ਼ਾ ਨਹੀਂ ਨਾ ਆਉਂਦਾ ਜੇ ਤੂੰ ਡਰਾਉ ਨਾ ਮੰਮੀ ਮੈਂ ਤੇ ਆਪ ਡਰ ਗਈ ਮੈਂ ਪਤਾ ਨਹੀਂ ਕੀ ਕਹਿਣਾ ਆਂਟੀ ਨੇ ਹੁਣ ਵੇਖਿਆ ਨਾ ਮਜ਼ਾ ਆ ਗਿਆ ਨਾ ਦੇਖੋ ਜਿਹਨੇ ਦੇ ਰੌਣਕਾਂ ਆ ਗਈਆਂ ਮੈਂ ਵੈਸੇ ਹੱਥ ਵੀ ਗਰਮ ਹੋ ਗਏ ਜੀ ਹੱਥ ਹੋ ਗਿਆ ਮੈਂ ਦੱਸਾਂ ਮੈਂ ਕੀ ਕਿਹਾ ਸੋਚਣ ਡਈ ਸੀ ਮੈਂ ਕਿਹਾ ਤਕਰੀਬਨ ਨਹੀਂ ਜਦੋਂ ਕੋਈ ਇਸ ਤਰ੍ਹਾਂ ਗੱਲ ਕਹਿੰਦਾ ਪੈਸੇ ਪੂਹੇ ਧਾਰੇ ਮੰਗਣ ਆਉਂਦੇ ਆ ਮੈਂ ਤੁਹਾਨੂੰ ਆਪਣੀ ਦਿਲ ਦੀ ਗੱਲ ਦੱਸ ਦਿੱਤੀ ਪੈਸੇ ਧਾਰੇ ਕਿਉਂ ਮੰਗਾਂਗੀ ਅਲਮਾਰੀ ਚ ਕੱਢ ਕੇ ਲੈ ਜਾਾਂਗੀ ਆਪਣਾ ਘਰ ਹੈ ਸਾਡਾ ਕੋਈ ਖੁਸ਼ੀ ਦੀ ਗੱਲ ਕਿ ਵੈਸੇ ਸਾਨੂੰ ਸੱਦਿਆ ਕਿਸੇ ਬੱਚੇ ਦਾ ਜਨਮ ਦਿਨ ਹੋਵੇ ਹਾਏ ਹਾਏ ਸਾਹਿਲ ਕਹਿੰਦਾ ਸੀ ਮੈਂ ਉਸੇ ਨਾਲ ਆਇਆ ਸੀਗਾ ਅੱਛਾ ਤੇ ਭਾਜੀ ਮੈਨੂੰ ਜ਼ਿਆਦਾ ਦੇਰ ਮਿਲੇ ਨਹੀਂ ਅੱਛਾ ਹੈਲੋ ਹਾਈ ਵੀ ਨਹੀਂ ਚੰਗੀ ਤਰ੍ਹਾਂ ਹੋ ਸਕੀ ਹਾਂ ਤੇ ਮੈਂ ਚਾਹਨਾ ਮੈਂ ਥੋੜੀ ਹੀ ਦੇਰ ਨਾਲ ਬਹਿ ਕੇ ਗੱਲਾਂ ਬਾਤਾਂ ਸੀ ਮਾਰੀਏ ਇੰਜੋਏ ਕਰੀਏ ਇੱਕ ਦਿਨ ਕਹਿਣ ਤੜਿਆ ਸੀ ਤੈਨੂੰ ਕਿ ਮੈਂ ਸਾਹਮਣੇ ਦੇ ਘਰ ਗਿਆ ਮੰਮੀ ਉਹ ਚਾਹ ਵਾਸਤੇ ਸਾਨੂੰ ਵਾਈ ਮਾਰੀ ਸੀ ਭਾਜੀ ਨੇ ਹਾਂਜੀ ਮੰਮੀ ਫਿਰ ਮੋੜ ਆਇਆ ਉਹਨੂੰ ਫੋਨ ਆ ਗਿਆ ਅੱਛਾ ਅੱਛਾ ਤੇ ਉਸੇ ਟਾਈਮ ਹੀ ਵਿਚਾਰਾ ਬਾਹਰੋਂ ਬਾਹਰ ਗੇਟ ਤੋਂ ਵਾਪਸ ਆ ਗਿਆ ਤੇ ਸਾਹਿਲ ਕਹਿੰਦੇ ਮੰਮਾ ਭਾਜੀ ਆ ਕੇ ਚਲੇ ਗਏ ਅਸੀਂ ਬੈਠਣਾ ਚਾਹੁੰਦੇ ਆ ਕੋਈ ਗੱਲਾਂ ਕਰੀਏ ਤੇ ਥੋੜਾ ਟਾਈਮ ਆਪਸ ਵਿੱਚ ਬਿਤਾਈਏ ਭੈਣ ਜੀ ਤੁਸੀਂ ਕਹਿਤਾ ਤੇ ਆਪਾਂ ਜ਼ਰੂਰ ਪਰਿਵਾਰ ਸਮੇਤ ਪਹੁੰਚਾਂਗੇ ਅਮਨ ਨੂੰ ਖਾਸ ਤੌਰ ਤੇ ਨਾਲ ਲੈ ਕੇ ਆਣਾ ਜੀ ਇਹ ਸਾਹਿਲ ਨੇ ਸਪੈਸ਼ਲ ਮੈਸੇਜ ਦਿੱਤਾ ਜੀ ਭਾਜੀ ਕਹਿੰਦਾ ਖਿਸਲ ਜਾਂਦੇ ਨੇ ਫੋਨ ਦਾ ਬਹਾਨਾ ਮਾਰ ਕੇ ਭੈਣ ਜੀ ਫਿਰ ਕੰਮਾਂ ਕਾਰਾਂ ਵਾਲੇ ਹੈਗੇ ਤੁਹਾਨੂੰ ਨਾ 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 ਉਹਨੂੰ ਅਸੀਂ ਇਸੇ ਕਰਕੇ ਪ੍ਰੋਗਰਾਮ ਹੀ ਉਸ ਟਾਈਮ ਦਾ ਰੱਖਿਆ ਵਿਚਲਾ ਕਿ ਉਹਨੂੰ ਦਿੱਕਤ ਨਾ ਆਵੇ ਕੋਈ ਨਹੀਂ ਭੈਣ ਜੀ ਮਿਹਰਬਾਨੀ ਤੁਹਾਡੀ ਜ਼ਰੂਰ ਆਵਾਂਗੇ ਸਾਰਾ ਪਰਿਵਾਰ ਤੁਹਾਡਾ ਆਪਣਾ ਘਰ ਹੈ ਅਮਨ ਨੂੰ ਨਾਲ ਲੈ ਕੇ ਆਣਾ ਜੇ ਸ਼ਮੇ ਬੇਟਾ ਤੁਸੀਂ ਵੀ ਆਣਾ ਜੀ ਆਂਟੀ ਕੋਈ ਗੱਲ ਤੁਸੀਂ ਵੀ ਆਣਾ ਜੇ ਘਰ ਜਿਹੜਾ ਵੀ ਮੈਂਬਰ ਹੋ ਰਹੇਗਾ ਉਹਨੂੰ ਨਾਲ ਲੈ ਕੇ ਆਣਾ ਠੀਕ ਹੈ ਜ਼ਰੂਰ ਆਵਾਂਗੇ ਜ਼ਰੂਰ ਹਾਂਜੀ ਅਸੀਂ ਥੋੜੀ ਦੇਰ ਮੈਂ ਕਿਹਾ ਚਲ ਹੱਸੀਏ ਖੇਡੀਏ ਥੋੜੀ ਜਿਹੀ ਇੰਜੋਏ ਕਰੀਏ ਕੋਈ ਗੱਲ ਨਹੀਂ ਹੋਰ ਕੀ ਕਿੰਨੇ ਦਿਨ ਹੋ ਗਏ ਨੇ ਕੱਲੇ ਬਹਿਰੀ ਦਾ ਨੂੰ ਨੌਕਰੀ ਤੇ ਚਲੀ ਜਾਂਦੀ ਹੈ ਮੁੰਡਾ ਵੀ ਚਲਾ ਜਾਂਦਾ ਹੈ ਕੋਈ ਦੁੱਖ ਸੁੱਖ ਸਾਂਝੇ ਕਰਨ ਨੂੰ ਹੁੰਦਾ ਹੀ ਨਹੀਂ ਭੈਣ ਜੀ ਕੀ ਗੱਲ ਕੋਈ ਪਰੇਸ਼ਾਨੀ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਅਸੀਂ ਕਿਹਾ ਚਲ ਕੋਟ ਇਕੱਠੇ ਬੈਠੀਏ ਹੱਸੀਏ ਖੇਡੀਏ ਭੈਣ ਜੀ ਪਤਾ ਨਹੀਂ ਕਿਉਂ ਮੈਨੂੰ ਇਸ ਤਰ੍ਹਾਂ ਲੱਗਣ ਡਿਆ ਗੱਲਾਂ ਤੁਹਾਡੀਆਂ ਕੁਝ ਹੋਰ ਕਹਿ ਰਹੀਆਂ ਪਰ ਤੁਹਾਡੀਆਂ ਅੱਖਾਂ ਕੁਝ ਹੋਰ ਕਹਿ ਰਹੀਆਂ ਸਭ ਠੀਕ ਤੇ ਹੈਗਾ ਨਾ ਸਭ ਵਧੀਆ ਸ਼ੁਕਰ ਹੈ ਤੁਸੀਂ ਕੋਈ ਟੈਨਸ਼ਨ ਨਾ ਲਓ ਇਹਦੀ ਕੋਈ ਗੱਲਬਾਤ ਨਹੀਂ ਹੈਗੀ ਅੱਛਾ ਅੱਛਾ ਨਾ ਨਾ ਕੋਈ ਗੱਲ ਨਹੀਂ ਬੇਟਾ ਤੁਸੀਂ ਜ਼ਰੂਰ ਆਣਾ ਜੇ ਹਾਂਜੀ ਆਂਟੀ ਜੀ ਜ਼ਰੂਰ ਆਵਾਂਗੇ ਬਾਕੀ ਕੋਈ ਗੱਲ ਨਹੀਂ ਮੰਮੀ ਅਮਨ ਨੂੰ ਪੁੱਛ ਲਾਂਗੇ ਜੇ ਉਹ ਫ੍ਰੀ ਹੋਣਗੇ ਫੇਰ ਹੀ ਆ ਤੁਹਾਨੂੰ ਪਤਾ ਤੇ ਹੈ ਕੰਮ ਕਾਜ ਦਾ ਕਿੰਨਾ ਜ਼ੋਰ ਆ ਇਹ ਗੱਲ ਆਪਾਂ ਨਹੀਂ ਜੇ ਸੁਣਨੀ ਮੈਂ ਪਹਿਲੇ ਪ੍ਰੋਮਿਸ ਲੈ ਲਿਆ ਜੇ ਉਹਨ ਕੋਈ ਗੱਲ ਨਹੀਂ ਆਂਟੀ ਜੀ ਮੰਮੀ ਜੀ ਪੁੱਛ ਲੈਣਗੇ ਉਹਨਾਂ ਨੇ ਇਹਨਾਂ ਦਾ ਕਿਹਾ ਨਹੀਂ ਮੋੜਨਾ ਤੇਰਾ ਕਹਿ ਪੁੱਛ ਲਓ ਨਾ ਆਪੀ ਪੁੱਛ ਲਓ ਤੇ ਤੇਰਾ ਕਹਿਣਾ ਕਿਉਂ ਮੋੜਨਗੇ ਹੋਮ ਮਿਨਿਸਟਰ ਹੈ ਚਲੋ ਮੈਂ ਵੀ ਕਹਿ ਲਾਂਗੀ ਆਂਟੀ ਜੀ ਕੋਈ ਗੱਲ ਨਹੀਂ ਪੂਰੀ ਕੋਸ਼ਿਸ਼ ਕਰਾਂਗੀ ਵੀ ਉਹਨਾਂ ਨੂੰ ਲੈ ਕੇ ਆਵਾਂ ਨਾਲ ਲੈ ਕੇ ਆਣਾ ਕੋਸ਼ਿਸ਼ ਨਹੀਂ ਕਰਨੀ ਲੈ ਕੇ ਆਉਣਾ ਸਾਹਿਲ ਦਾ ਸਪੈਸ਼ਲੀ ਮੈਸੇਜ ਹੈ ਠੀਕ ਹੈ ਭੈਣ ਜੀ ਕੋਈ ਗੱਲ ਨਹੀਂ ਜੇ ਸਾਹਿਲ ਭਾਜੀ ਨੇ ਕਿਹਾ ਵਾ ਨਾ ਤੇ ਫਿਰ ਉਹਨਾਂ ਨੇ ਮੋੜਨਾ ਹੀ ਨਹੀਂ ਇਹਨਾਂ ਦਾ ਕਹਿਣਾ ਬਸ ਠੀਕ ਹੈ ਚੱਲ ਪੁੱਤ ਬੜਾ ਟਾਈਮ ਹੋ ਗਿਆ ਜੇ ਚਾਹ ਬਣਾ ਹਾਂਜੀ ਮੰਮੀ ਚਾਚਾ ਖੇਚਰ ਐਵੇਂ ਨਹੀਂ ਆਂਟੀ ਜੀ ਖੇਚਲ ਕਾਦੀ ਦੱਸੋ ਨਾ ਪੁੱਤ ਬਹਿ ਜਾ ਤੂੰ ਗੱਲਾਂ ਬਾਤਾਂ ਮਾਰੇ ਕੋਈ ਨਹੀਂ ਤੁਸੀਂ ਕਰੋ ਗੱਲਾਂ